इंडोस्ट्रेलिया चैनल देखने वाले सारे दर्शकों मेरे बनियो यानी कि मिंटू बराड़ बनियो एक बार फिर प्यार भरी सत श्री अकाल। जितों जितों भी साडे नाल तुसीं जुड़े हो उम्मीद है चढ़ती कला चाहोगे। जिवें कि साडे नाल जुड़े सारे सज्जन मित्र जाणदे आ ते उही साडा रवैया अज भी आ, चाहे असीं अज अमेरिका दे विच आ, अमेरिका की धरती दे उत्ते पिछले डेढ़ हफ्ते तो असीं इत्थे धुआंधार जिहड़ा दौरे दे उत्ते हाँ। तो इस दौरे दौरान जो भी कोई सानू पंजाब पंजाबीयत पंजाबी मां बोली जां कोई बाबे नानक दा किता खेती जां किरत किसी भी रूप च करदा होया ते बड़े मलकड़े जे जिथे साडी कौम समाज देश दा नां उच्चा कर रहा ते उत्थे उन्होंने अपना भी एक वड्डा नां बनाया होया। वो लोग जिथे भी सानू मिलदे आ असीं मौका नहीं खोजदे उत्थे पहुँचदे हाँ ते उत्थे जाके उन्होंने नाल उन्होंने जिंदगी दे तजर्बे तुहाडे तक पहुँचदे करदे हाँ। मकसद कमर्शियल नहीं है, कोई सानू किसी ना पैसे लेने देने नाल असीं ये तुहानू पता ही है इस चीज़ तो दूर हाँ। ये मकसद सिर्फ ये आ भी जे कोई तजर्बेकार बंदे तो कुछ दो गल्लां सीख के कोई नवा बंदा एक भी ठेडा खाण तो बच गया तो असीं आपदी जिहड़े चैनल का मकसद आपदी जिंदगी का मकसद उन्हों पूरा समझते हैं। सो अज भी असीं एक इहो जिहे परिवार नाल तुहानू मिलाउणा ते उस परिवार दीआं प्राप्तियां आपां उहनां दे मूँहों ही सुणांगे। पर सवाब यह बनया भी असी इतने पहुंचे हुए सी ते साडे बड़े प्यारे मित्र भाई जसविंदर सिंह सरीं उन्हां गलबात चल रही सी तां उन्होंने फिर जिहड़े गिणे चिणे मोतियां बारे सानू दस्या भी ये जिहड़े लोग आ इन्हां लोकां ने कम्यूनिटी दे विच बिना किसे कहते हैं एक लोग थोड़ा जिहा माफ़ी चाहुणा भी हुंदा साडी कम्यूनिटी च ड्रामा बिना किसी ड्रामे तो जिंदगी च बहुत कुछ प्राप्त किया। सो उन्हां नाल जरूर मिलना। सो अज सानू संजोग भिड़िया ते सानू टाइम दिता सरदार बलवीर सिंह समरा ते बीबा गुरदीप कौर समरा होरां ने ते उन्हां ने सानू आपदे जिहड़ा उन्हां दे बिजनेस ते इस टाइम बैठे आ उन्हां दे कई बिजनेस आ ट्रांसपोर्ट भी आ खेती भी आ सारियां चीज़ां उन्हां तों जाणांगे ते उन्हां तों उन्हां दे जिंदगी दा सफ़र भी जाणांगे भी किद्दां किन्ना कु मुश्किल रहा ते उह आउण वालियां जनरेशनां नूं की दसणा चाहुंदे। सो आओ आपां सारे मिलते हैं उन्होंने थोड़ा भी रूबरू कराने। तो सत श्री अकाल भाई जी। सत श्री अकाल जी। स्वागत है तुहाडा पिंड आस्ट्रेलिया दे खास चो ते सत श्री अकाल जी। सत श्री अकाल। थैंक यू तुहाडा इत्थे आउण दा बहुत मेहरबानी जी। तुसीं सानूं समां दित्ता ते साडे भी चाहे पिंड आस्ट्रेलिया पर दुनिया भर तों जुड़े दर्शक आ उह जरूर पसंद करनगे अज्ज दी गल्लबात। सो फॉर्मल गल्लबात आपां जे शुरू करिए तां तुहाडे पिछोकड़ तों कित्थों तों बिलोंग करदे हो? असीं ਡਿਸਟ੍ਰਿਕਟ ਜਲੰਧਰ ਜੀ ਸਮਰਾਏ ਡੜਿਆਲਾ ਸਮਰਾਏ ਦਾ ਜੀ ਸਮਰਾਏ ਤੋਂ ਆਦੇ ਪੰਜ ਜੀ। ਸੋ ਤੁਹਾਡਾ ਪਿੰਡ ਵੀ ਬਾਜੀ ਹੁਣ ਤਾਂ ਤੁਹਾਡਾ ਪਿੰਡ ਆਬਵੀਅਸਲੀ ਇਹ ਹੈ ਪਰ ਫੇਕ ਕਿਆ ਨਾ ਪਿੰਡ ਪਤਾ ਮੈਂ ਬਾਹਲਾ ਇੰਡੀਆ ਰਹੀ ਨਹੀਂ ਹੈ। ਓਕੇ ਹੈਨਾ ਤਾਂ ਮੈਨੂੰ ਉੱਦਾਂ ਤਾਂ ਮੈਂ ਛੋਟੀ ਹੁੰਦੀ ਆਈ ਸੀ ਇੰਗਲੈਂਡ ਹੈਨਾ ਜੀ ਤਾਂ ਬਾਹਲਾ ਪਿੰਡ ਪਿੰਡਾਂ ਪੁੰਡਾਂ ਦਾ ਮੈਨੂੰ ਬਾਹਲਾ ਪਤਾ ਨਹੀਂ ਹੈ ਨੀਗਾ ਹੈਨਾ ਉੱਦਾਂ ਸਾਡਾ ਪਿੰਡ ਪੁਆੜਾ ਸੀ ਦਲ ਬੰਦਾ ਦਲ ਬੰਦੇ ਨਾਲ ਪੰਜਾਬੀ ਬੋਲਦੇ ਸੀ ਹਨਾ ਤਾਂ ਪਰ ਇੰਡੀਆ ਰਹੇ ਨੀ ਕਰਕੇ ਗਏ ਨੀ ਕਰਕੇ ਬਾਹਲਾ ਹਨਾ ਤਾਂ ਇੰਡੀਆ ਦੇ ਪਿੰਡਾਂ ਪਿੰਡਾਂ ਦਾ ਬਾਹਲਾ। ਪਰ ਬਹੁਤ ਸੋਹਣੀ ਪੰਜਾਬੀ ਹੈ ਜੀ, ਇਹ ਬੜੀ ਚੰਗੀ ਗੱਲ ਆ ਜਦੋਂ ਇੰਨੇ ਸਾਲਾਂ ਬਾਅਦ ਵੀ ਤੁਸੀਂ ਪੰਜਾਬੀ ਬਚਾਈ ਹੋਈ ਆ ਤਾਂ ਮਾਇਨੇ ਰੱਖਦੇ ਹੋ। ਸੋ ਸਮਰਾ ਸਾਹਿਬ ਜੇ ਆਪਾਂ ਗੱਲ ਕਰੀਏ ਕਿਹੜੇ ਸਾਲ ਚ ਤੁਸੀਂ ਫਿਰ ਇੱਧਰ ਨੂੰ ਆਏ? ਫਸਟ ਟਾਈਮ ਜੀ ਆਇਆ ਸੀ ਮੈਂ 1980 ਤਕਰੀਬਨ 30-32 ਸਾਲ ਪਹਿਲਾਂ। ਹਾਂਜੀ ਬਹੁਤ ਸਾਲ ਉਸ ਤੋਂ ਬਾਅਦ ਮੈਂ ਇੰਡੀਆ ਰਿਹਾ ਜੀ। 80 ਸਾਡੀ ਮੈਰਿਜ ਹੋਈ ਹੈ 83 ਵਿੱਚ ਜੀ, ਉਦੋਂ ਬਾਅਦ ਫਿਰ ਇੱਥੇ ਰਹਿਣ ਲੱਗੇ। ਓਕੇ 83 ਦੇ ਵਿੱਚ ਤੁਸੀਂ ਸਿੱਧੇ ਹੀ ਕੈਲੀਫੋਰਨੀਆ 'ਚ ਰਹੇ ਜਾਂ ਕਿਤੋਂ ਦਾ ਫੋਨ? ਕੈਲੀਫੋਰਨੀਆ ਆਏ ਪਹਿਲੀ ਵਾਰੀ ਪਹਿਲੀ ਵਾਰੀ ਫਿਰ ਕੈਲੀਫੋਰਨੀਆ ਆਏ ਸੈਕਿੰਡ ਟਾਈਮ ਵੀ ਕੈਲੀਫੋਰਨੀਆ ਉੱਥੇ ਹੀ ਕੈਲੀਫੋਰਨੀਆ ਨੂੰ ਆਪਦਾ ਫਿਰ ਘਰ ਪਾਉਣ ਦੀ ਗੱਲ। ਅਤੇ ਸ਼ੁਰੂਆਤੀ ਦੌਰ ਕੋਈ ਕੰਮ ਦਾ ਕਿੱਦਾਂ ਦੇ ਕੰਮ? ਪਹਿਲਾਂ ਮੈਂ ਜਦੋਂ ਫਸਟ ਟਾਈਮ ਸਟਾਰਟ ਕੀਤਾ ਗਲਾਸ ਫੈਕਟਰੀ ਸੀ ਜੀ ਆਪਣੇ ਬੇਅਰ ਏ ਸੀ ਜੀ, ਅਤੇ ਉੱਥੇ ਕੀਤਾ ਕੋਈ 5-6 ਮਹੀਨੇ। ਉਸ ਤੋਂ ਬਾਅਦ ਫਿਰ ਮੈਂ ਇੰਡੀਆ ਵੇ ਚਲੇ ਗਿਆ ਸੀ ਦੋ ਵਾਰੀ, ਪਹਿਲੀ ਵਾਰ ਵੀ ਮੈਂ ਆਉਂਦਾ ਹੀ ਮੁੜ ਗਿਆ ਸੀ ਜੀ, ਅਤੇ ਫਸਟ ਸੈਕਿੰਡ ਟਾਈਮ ਫਿਰ 6 ਮਹੀਨੇ ਕੰਮ ਕਰਕੇ ਉਸ ਤੋਂ ਬਾਅਦ ਇੰਡੀਆ ਜਾ ਕੇ ਪਿਆ। ਪਰ ਉਸ ਤੋਂ ਬਾਅਦ ਫਿਰ 2 ਸਾਲਾਂ ਬਾਅਦ ਗਿਆ ਜੀ, 84 ਸ਼ੁਰੂ ਕੀਤਾ ਜੀ। ਸੋ ਉਦੋਂ ਪੰਜਾਬ ਦਾ ਬੁਰਾ ਦੌਰ ਸੀ ਅਤੇ ਤੁਸੀਂ ਤਕਰੀਬਨ 84 ਦਾ ਬਹੁਤ ਹੀ ਹਾਲਾਤ ਮਾੜੇ ਸਨ, ਤੁਸੀਂ ਇੱਥੇ ਆ ਉਹ ਇੱਥੇ ਸੀ ਉਸ ਵਿੱਚ ਉੱਥੇ ਹੋਇਆ ਬੜਾ। ਓਕੇ ਅਤੇ ਸੋ ਫਿਰ ਤੁਸੀਂ ਆਪਦੇ ਬਿਜ਼ਨਸ ਵਾਲੇ ਪਾਸੇ ਕਦੋਂ ਆਏ? ਆਪਣਾ ਬਿਜ਼ਨਸ ਮੈਂ ਇੱਥੋਂ ਟਰੱਕ ਬਾਏ ਕੀਤਾ ਸੀ ਪਹਿਲਾਂ ਆਉਂਦੇ ਨੇ ਜੀ, ਅਤੇ
ਉਸ ਤੋਂ ਬਾਅਦ ਇੰਡੀਆ ਤੋਂ ਮਤਲਬ ਪਹਿਲਾਂ ਲਾਇਸੈਂਸ ਲੈ ਰਿਹਾ ਸੀ ਉਹ ਮੈਂ ਟਰੱਕ ਲੈ ਕੇ ਬਸ 1484 ਚ ਰੱਖੀ ਦਾ ਆਪਣੇ ਦਿਮਾਗ ਚ ਤਾਂ ਏਦਾਂ ਨੀ ਹੈਗਾ ਮੋਟਾ ਮੋਟਾ ਰੱਖੀ ਦਾ ਸਾਰਾ ਤਾਂ ਕੰਪਿਊਟਰਾਂ ਚ ਆ ਬਿਜ਼ਨਸ ਦਾ ਕੋਰਸ ਕਰਕੇ ਮਗਰੋਂ ਉਹ ਆ ਗਿਆ 2001 ਚ ਮੇਰਾ ਖਿਆਲ ਜੁਆਇਨ ਕਰ ਲਿਆ ਫੈਮਿਲੀ ਬਿਜ਼ਨਸ ਦਾ ਜਦੋਂ ਉਹਨੇ ਜੁਆਇਨ ਕੀਤਾ ਫਿਰ ਉਹਨੇ ਜਿੱਦਾਂ ਬੱਚੇ ਹੈਗੇ ਜਾਂ ਜ਼ਿਆਦਾ ਆਪਣੇ ਨਾਲ ਨੌਲੇਜ ਬਿਲਕੁਲ ਉਹਨੇ ਨੈਕਸਟ ਲੈਵਲ ਤੇ ਲੈ ਗਿਆ ਕੰਮ ਜਿੱਦਾਂ ਹੋਰ ਨਾਲ ਨਾਲ ਸਾਨੂੰ ਹੋ ਗਈ ਸਪੋਰਟ ਸਾਡੇ ਨਾਲ ਹੈਗਾ ਆ ਨਾ ਤਾਂ ਉਹਨ ਗਾਂ ਹੋਰ ਥੋੜਾ ਐਕਸਟੈਂਡ ਕਰ ਲਿਆ ਆਊਟ ਆਫ ਸਟੇਟ ਜਾਣਾ ਹੋਰਨਾਂ ਸਟੇਟਾਂ ਜਾਣਾ ਥੋੜਾ ਏਰੀਆ ਵਧਾ ਲਿਆ ਹੌਲੀ ਹੌਲੀ ਐਡ ਕਰ ਦਿੱਤਾ ਨਾਲ ਦੀ ਨਾਲ ਐਡ ਕਰੀ ਗਏ ਉਹ ਕਹਿੰਦੇ ਕਿ ਹਿਸਾਬ ਤੁਹਾਡੇ ਦਾ ਮੋਟਾ ਮੋਟਾ ਬਰਾਬਰ ਹੀ ਕੰਮ ਕਰਦੇ ਇਹ ਐਨਆਰਆਈਆਂ ਦੀ ਇੱਕ ਪ੍ਰੋਬਲਮ ਰਹਿੰਦੀ ਹੁੰਦੀ ਹੈ ਜਿਹੜੀ ਦੂਜੀ ਜਨਰੇਸ਼ਨ ਆ ਅਕਸਰ ਉਹ ਮਾਂ ਬਾਪ ਦੀ ਮਿਹਨਤ ਕਰੀ ਇੱਕ ਬਣਾਇਆ ਹੋਇਆ ਵੱਡਾ ਅੰਪਾਇਰ ਫੇਰ ਛੱਡ ਕੇ ਤੇ ਆਪਦਾ ਨਵੇਂ ਸਿਰੋਂ ਸ਼ੁਰੂ ਕਰ ਦਿੰਦੇ ਤੇ ਉਹਨਾਂ ਨੂੰ ਵੀ ਉਸੇ ਮਿਹਨਤ ਬੀਜੀ ਗੁਜ਼ਰਨਾ ਪੈਂਦਾ ਜਿਹੜੇ ਮਾਂ ਬਾਪ ਗੁਜ਼ਰੇ ਆ ਤੇ ਪਰ ਸਾਡਾ ਪੰਜਾਬੀਆਂ ਦਾ ਕਲਚਰ ਆ ਵੀ ਅਸੀਂ ਚਾਹੁੰਦੇ ਹਾਂ ਵੀ ਅਸੀਂ ਜੇ ਮਿਹਨਤ ਕਰੀਏ ਤਾਂ ਸਾਡੇ ਬੱਚੇ ਅਗਲੇ ਲੈਵਲ ਤੇ ਜਾਣ ਹਾਂਜੀ ਹਾਂ ਸਾਨੂੰ ਵੀ ਹੌਸਲਾ ਹੁੰਦਾ ਹੈ ਕਿ ਬੱਚੇ ਕੰਮ ਹੋਰ ਚੱਕਦੇ ਆ ਜੀ ਨਾਲ ਨਾਲ ਸਾਡੇ ਹੋਰ ਚੱਕਦੇ ਆ ਤੇ ਨਾਲ ਹੌਸਲਾ ਹੁੰਦਾ ਹੈ ਹੋਰ ਕਰੀ ਜਾਓ ਸਾਨੂੰ ਏਦਾਂ ਹੀ ਲੱਗਦਾ ਹੈਗਾ ਪ੍ਰੈਸ਼ਰ ਨਹੀਂ ਹੈਗਾ ਹਜੇ ਜਾਣਾ ਪੈਣਾ ਕੰਮ ਤੇ ਜਾਓ ਕਰ ਲੈਣਾ ਏਦਾਂ ਨਹੀਂ ਸੰਸਰ ਚਾਹ ਹੁੰਦਾ ਹੈ ਕਿ ਸੜਕਾਂ ਤੇ ਘੁੰਮਦੇ ਦੇਖਦੇ ਆ ਤੇ ਸਭ ਤੋਂ ਵੱਡੀ ਗੱਲ ਆ ਵੀ ਜਿਵੇਂ ਜਿਵੇਂ ਮੈਂ ਤਾਂ ਇੱਕ ਚੀਜ਼ ਦੁਨੀਆਂ ਚ ਮਹਿਸੂਸ ਕੀਤੀ ਆ ਜਦੋਂ ਵੀ ਜਾਣਾ ਹਮੇਸ਼ਾ ਅੱਗੇ ਉਹੀ ਵਧਿਆ ਜਿਹੜਾ ਨਿਮਰ ਰਿਹਾ ਤੇ ਜਿਹੜਾ ਨਿਮਰਤਾ ਛੱਡ ਗਿਆ ਤੇ ਉਹ ਮੇਰੇ ਵਰਗਾ ਤਾਂ ਖੈਰ ਕਈ ਵਾਰੀ ਇੱਕ ਠੋਕੇ ਕਹਿਣ ਦਾ ਵੀ ਹੁਣ ਤਾਂ ਬਾਈ 150 ਟਰੱਕ ਆ ਸੋ ਜੇ ਇਹੀ ਇੱਕ ਪਛਾਣ ਹੁੰਦੀ ਆ ਬੰਦੇ ਦੀ ਅੱਗੇ ਵਧਣ ਦੀ ਤਰੱਕੀ ਦੀ ਕਾਮਨ ਜੀ ਗੱਲ ਆ ਸੋ ਬਹੁਤ ਵਧੀਆ ਲੱਗ ਰਿਹਾ ਤੁਸੀਂ ਇਸ ਢੰਗ ਨਾਲ ਜਿਹੜੀ ਗੱਲਬਾਤ ਕਰ ਰਹੇ ਹੋ ਖੇਤੀ ਨਾਲ ਖੇਤੀ ਹਾਂਜੀ ਖੇਤੀ ਕਾਹਦੀ ਤੇ ਕਿੰਨੀ ਕੁ ਕਰ ਰਹੇ ਹੋ ਆਪਣੀ ਵਾਲਨਟ ਤੇ ਆਪਣੇ ਆਲਮੰਡ ਠੀਕ ਹੈ ਜੀ ਅਖਰੋਟ ਤੇ ਅਖਰੋਟ ਜੀ ਜੀ ਸੋ ਅਖਰੋਟਾਂ ਦੇ ਬਦਾਮਾਂ ਦੇ ਮਾਮਲੇ 'ਚ ਤਾਂ ਅਸੀਂ ਸੁਣ ਰਹੇ ਸੀ ਆਸਟ੍ਰੇਲੀਆ 'ਚ ਬੈਠੇ ਵੀ ਕੈਲੀਫੋਰਨੀਆ ਕਾਫੀ ਸਖ਼ਤ ਸਮੇਂ ਵਿੱਚ ਗੁਜ਼ਰ ਰਿਹਾ ਹਾਂਜੀ ਮਤਲਬ ਠੀਕ ਹੈ ਹੁਣ ਜਿਹੜੀਆਂ ਜਿਹਨਾਂ ਤੋਂ ਬਹੁਤ ਹਾਈ ਪ੍ਰਾਈਸ ਦੇ ਲਏ ਆ ਉਹਨਾਂ ਦੇ ਧੋਖਾ ਆ ਪਰ ਇਸ ਏਰੀਆ ਜਿੱਥੇ ਅਸੀਂ ਆ ਇਸ ਏਰੀਆ 'ਚ ਪਾਣੀ ਦੀ ਕੋਈ ਪ੍ਰੋਬਲਮ ਨਹੀਂ ਅੱਛਾ ਪਾਣੀ ਦੀ ਦਿੱਕਤ ਆਈ ਸੀ ਆਈ ਆ ਉੱਧਰ ਪੰਜੀ ਦਾ ਸਦਰ ਕੈਲੀਫੋਰਨੀਆ 'ਚ ਫਰੀਡੋ ਸਾਈਡ ਦੇ ਉੱਤੇ ਪ੍ਰੋਬਲਮ ਆਈ ਤੇ ਫਿਰ ਹੁਣ ਇਹ ਜਿਹੜੇ ਬਿਜ਼ਨਸ ਆ ਉਹਨਾਂ ਨੂੰ ਫਿਰ ਕਿਵੇਂ ਸਾਂਭਦੇ ਹੋ ਟਰੱਕਿੰਗ ਤੁਸੀਂ ਸਾਂਭਦੇ ਹੋ ਜਾਂ ਖੇਤੀ ਜਾਂ ਦੋਨੋਂ ਪਾਸੇ ਇੱਦਾਂ ਸਾਰਾ ਕੁਛ ਹੀ ਅਸੀਂ ਕਵਰ ਰੀਅਲ ਸਟੇਟ ਦੇ ਵਿੱਚ ਵੀ ਜਿੱਦਾਂ ਮੈਂ ਰੀਅਲ ਸਟੇਟ ਵੀ ਬਹੁਤ ਸਾਈਡ ਦੀ ਕਹਿ ਲਓ ਸਾਈਡ ਦੀ ਜਿੱਦਾਂ ਅਸੀਂ ਕਹਿ ਲਓ ਤਾਂ ਰੀਅਲ ਸਟੇਟ ਦਾ ਵੀ ਕਰੀਦਾ ਆ ਹਨਾ ਇਨਵੈਸਟਮੈਂਟ ਘਰਾਂ 'ਚ ਕਮਰਸ਼ੀਅਲ ਸਾਰੇ ਇਨਵੈਸਟਮੈਂਟ ਰੀਅਲ ਸਟੇਟ ਵੀ ਕਰੀਦੇ ਉਹ ਮੇਰਾ ਜ਼ਿਆਦਾ ਉਹ ਜ਼ਿਆਦਾ ਮੈਂ ਸਾਂਭਦੀ ਹਾਂ ਖੇਤੀਬਾੜੀ ਦਾ ਜ਼ਿਆਦਾ ਇਹ ਸਾਂਭਦੇ ਆ ਬਾਕੀ ਬਿਜ਼ਨਸ ਬੱਚੇ ਸਾਂਭਦੇ ਆ ਇਹ ਤਾਂ ਅਸੀਂ ਕੰਮ ਰਲ ਮਿਲ ਕੇ ਥੋੜਾ ਕਰਦੇ ਹਾਂ ਤਾਂ ਇਹਦਾ ਫੀਲ ਨਹੀਂ ਹੁੰਦਾ ਹੈਗਾ ਸਾਡੇ ਫੈਮਿਲੀ ਚ ਪਿੱਛੇ ਵੀ ਬਿਜ਼ਨਸ ਸੀ ਸਾਰੇ ਕਰਦੇ ਸੀਗੇ ਹਨਾ ਮੇਰੇ ਬ੍ਰਦਰਸ ਵੀ ਫਰਨੀਚਰ ਬਿਜ਼ਨਸ ਸੀ ਮੇਰੀਆਂ ਸਿਸਟਰ ਉਹਨੇ ਗੈਸ ਸਟੇਸ਼ਨਾਂ ਦੇ ਬਿਜ਼ਨਸ ਸਟੋਰਾਂ ਦੇ ਬਿਜ਼ਨਸ ਇੱਥੇ ਵੀ ਮੇਰੀ ਸਿਸਟਰ ਉਹਨੇ ਕਾਫੀ ਇੱਧਰ ਹੋ ਗਿਆ
ਉਹ ਵੀ ਉੱਥੇ ਤੁਹਾਡੇ ਮਿਲਾਂ ਦੇ ਕੇਲਿਆਂ ਦੀ ਬਲਬੂਲਗਾ ਦੇ ਵਿੱਚ ਹਾਂਜੀ ਉਹ ਇੱਦਾਂ ਕਰਦੇ ਸੀਗੇ ਤਾਂ ਸਾਰੇ ਬਿਜ਼ਨਸ ਦੇ ਵਿੱਚ ਹੀ ਸੀਗੇ ਸਾਰੇ ਤਕਰੀਬਨ ਅਸੀਂ ਉੱਥੋਂ ਫਿਰ 1983 ਚ ਲੱਗਦਾ ਇਹ ਕਹਿੰਦੇ ਆ ਸਾਡਾ ਅਸੀਂ ਮੈਰਿਜ ਸਾਡਾ ਇੰਡੀਆ ਹੋਇਆ ਅਸੀਂ ਇੰਗਲੈਂਡ ਤੋਂ ਇੰਡੀਆ ਨੂੰ ਗਏ ਇਹਨਾਂ ਦੀ ਫੈਮਿਲੀ ਤਾਂ ਉੱਥੇ ਹੀ ਸੀਗੀ ਇਹ ਇੱਥੇ ਸੀਗੇ ਇਹ ਵੀ ਇੰਡੀਆ ਗਏ ਉੱਥੇ ਸਾਡੀ ਮੈਰਿਜ ਹੋਈ 83 ਦੇ ਵਿੱਚ ਤਾਂ ਵਾਪਸ 83 ਚ ਮੈਂ ਆ ਗਈ ਇੰਗਲੈਂਡ ਉੱਥੋਂ 84 ਚ ਅਸੀਂ ਇੱਥੇ ਆ ਗਏ ਬਸ ਇੱਥੋਂ ਸਾਡੀ ਇਕੱਠਿਆਂ ਦੀ ਜਰਨੀ ਤੁਰ ਪਈ ਚੈਲੇਂਜ ਬਹੁਤ ਆਉਂਦੇ ਆ ਜਦੋਂ ਬੰਦਾ ਨਵਾਂ ਹੁੰਦਾ ਫਾਈਨੈਂਸ਼ਲੀ ਵੀ ਚਲੋ ਤੁਹਾਡੇ ਤਾਂ ਥੋੜੇ ਜਿਹੇ ਕਿਤੇ ਪੁਰਾਣੇ ਸੈੱਲ ਲੱਗੇ ਹੋਏ ਸੀ ਜ਼ਿਆਦਾਤਰ ਤੁਹਾਨੂੰ ਪਤਾ ਅਸੀਂ ਇੱਕ ਟੱਚ ਹੀ ਲੈ ਕੇ ਆਉਂਦੇ ਹਾਂਜੀ ਸ਼ੁਰੂਆਤ ਇਹ ਜੀ ਹੁੰਦੀ ਆ ਚੈਲੇਂਜ ਬਹੁਤ ਆਉਂਦੇ ਆ ਕਿੰਨੇ ਕੁ ਚੈਲੇਂਜ ਪਰਿਵਾਰ ਨੇ ਸਾਹਮਣੇ ਕੀਤੇ ਜਾਂ ਸਾਰਾ ਕੁਛ ਵਾਹਿਗੁਰੂ ਆਪੇ ਹੀ ਸੈਟਅਪ ਕਰਦਾ ਹੈ ਦੇਖੋ ਚੈਲੇਂਜ ਹਰੇਕ ਕੰਮ ਚ ਗੁੱਡ ਡੇ ਬੈਡ ਡੇ ਤਾਂ ਹੁੰਦੇ ਹੀ ਹਨ ਪਰ ਅਸੀਂ ਜਿੱਦਾਂ ਹਨਾ ਕੁਇਟ ਨਹੀਂ ਕੀਤਾ ਗਾਹ ਨੂੰ ਸੋਚੀ ਗਏ ਆ ਚਲੋ ਜੋ ਵੱਧ ਘੱਟ ਉਹਦਾ ਰੱਬ ਦੇ ਆਸਰੇ ਆ ਹਨਾ ਓਨੈਸਟੀ ਹਾਰਡ ਵਰਕ ਡੈਡੀਕੇਸ਼ਨ ਉਹ ਅਸੀਂ ਕੀਤਾ ਆ ਬਾਕੀ ਅਸੀਂ ਰੱਬ ਤੇ ਛੱਡਿਆ ਬਹੁਤ ਵਧੀਆ ਹੈ ਤਿੰਨੇ ਹੀ ਜਿਹੜੇ ਰਾਹ ਉਹ ਸਕਸੈਸ ਵਾਲੇ ਪਾਸੇ ਜਾਂਦੇ ਆ ਕਾਮਯਾਬੀ ਵਾਲੇ ਪਾਸੇ ਜਾਂਦੇ ਆ ਜਦੋਂ ਬੰਦਾ ਓਨੈਸਟੀ ਨਹੀਂ ਛੱਡਦਾ ਤੇ ਮਿਹਨਤ ਨਹੀਂ ਛੱਡਦਾ ਉਹੀ ਬਾਬੇ ਨਾਨਕ ਦਾ ਕਿੱਤਾ ਆ ਗਿਆ ਜੀ ਕਿਰਤ ਤੇ ਵੰਡ ਸਕਣਾ ਦੇ ਨਾਮ ਜਪਣਾ ਉਸ ਕਿੱਤੇ ਤੇ ਚੱਲੇ ਆ ਤੇ ਅੱਜ ਸੋਹਣੇ ਰੰਗ ਭਾਗ ਲੱਗੇ ਆ ਯੂਥ ਹੁਣ ਵੀ ਬਹੁਤ ਆ ਰਿਹਾ ਇੱਥੇ ਤੁਹਾਡਾ ਵੀ ਵਾਹ ਵਾਸਤਾ ਪੈਂਦਾ ਕਿਉਂਕਿ ਤੁਸੀਂ ਬਿਜ਼ਨਸ ਚ ਤੁਹਾਡੇ ਕੋਲ ਕੰਮ ਕਰਨ ਵੀ ਆਉਂਦੇ ਹੋਣੇ ਆ ਪੁੱਛਣ ਵੀ ਆਉਣੇ ਜਾਂ ਇੱਧਰੋਂ ਉੱਧਰੋਂ ਖਬਰਾਂ ਵੀ ਆਉਂਦੀਆਂ ਕੀ ਸੋਚਦੇ ਆ ਵੀ ਅੱਜ ਦੇ ਯੂਥ ਜਿਵੇਂ ਤੁਸੀਂ ਆ ਕੇ ਜਿਹੜੇ ਰਾਹ ਗਏ ਉਵੇਂ ਰਾਹ ਜਾਂ ਕੋਈ ਜਨਰੇਸ਼ਨ ਗੈਪ ਜਾਂ ਕੋਈ ਏਦਾਂ ਕੋਈ ਚੀਜ਼ ਉਹਨਾਂ ਬਾਰੇ ਸੋਚਦੇ ਹੋ ਵੀ ਕਿੱਦਾਂ ਲੱਗਦਾ ਵੀ ਉਹ ਟਰੈਕ ਸਹੀ ਚੱਲ ਰਹੇ ਆ ਜਾਂ ਦੇਖੋ ਸਾਰੇ ਇੱਕੋ ਜਿਹੇ ਤਾਂ ਹੁੰਦੇ ਨੀ ਹੈਗੇ ਤਾਂ ਕਈ ਦੇਖੇ ਆ ਕੋ ਟਰੈਕ ਤੇ ਗੁੱਡ ਹੈਗੇ ਆ ਕਈ ਆਪਣੇ ਜਿੱਦਾਂ ਨਿਆਣੇ ਇੱਕ ਤਾਂ ਸਪੈਸ਼ਲ ਇੰਡੀਆ ਤੋਂ ਜਦੋਂ ਇਕੱਲੇ ਹੁੰਦੇ ਇੱਥੇ ਆਏ ਹੋ ਹਨਾ ਫੈਮਲੀਆਂ ਕਈਆਂ ਬਜ਼ੁਰਗ ਜਾਂ ਫੈਮਲੀ ਦਾ ਪਿੱਛੇ ਹੁੰਦੀ ਆ ਇਕੱਲੇ ਹੁੰਦੇ ਕੋਈ ਹੋਵੇ ਨਾਲ ਉਹਨਾਂ ਨੂੰ ਗਾਈਡ ਕਰਨ ਵਾਲਾ ਹਨਾ ਤਾਂ ਹੈਲਪ ਹੋ ਜਾਂਦੀ ਆ ਤਾਂ ਕਈ ਥੋੜਾ ਕਾਹਲੀ ਪੈਂਦੇ ਮੇਰੇ ਹਿਸਾਬ ਚ ਕਾਹਲੇ ਬਹੁਤ ਪੈਂਦੇ ਆ ਕਿ ਛੇਤੀ ਏਦਾਂ ਹੋ ਜਾਵੇ ਪੇਸ਼ੈਂਸ ਨਹੀਂ ਹੈਗੀ ਹਨਾ ਹੁਣ ਲਾਈਕ ਸੈਡ ਹਰੇਕ ਕੰਮ ਚ ਅਪ ਡਾਊਨ ਜੇ ਕੋਈ ਕੰਮ ਕਰੋ ਵੀ ਉਹਨੂੰ ਟਾਈਮ ਲੱਗਦਾ ਆ ਹਨਾ ਪੇਸ਼ੈਂਸ ਆ ਕਹਿੰਦੇ ਦਬਾ ਦਬ ਅਸੀਂ ਆਹ ਕਰ ਲਈਏ ਤਾਂ ਦਬਾ ਦਬ ਹੋ ਜਾਵੇ ਨਹੀਂ ਤਾਂ ਗਿਵ ਅਪ ਕਰ ਦਿੰਦੇ ਰੋਮ ਇੱਕ ਦਿਨ ਚ ਨਹੀਂ ਬਣਿਆ ਜੇ ਸਮਰਾ ਫੈਮਿਲੀ ਅੱਜ ਇੱਥੇ ਬੈਠੀ ਆ ਇਸ ਕਾਬਲ ਹੋਈ ਆ ਤਾਂ ਉਹਦੇ ਪਿੱਛੇ 32-32 ਸਾਲ ਲੱਗ ਗਏ ਹਾਂਜੀ ਉਹ ਭੁੱਲ ਜਾਂਦੇ ਆ ਹਾਂਜੀ ਹਾਂਜੀ ਸੋ ਬਹੁਤ ਵਧੀਆ ਜਿਹੜੀਆਂ ਗੱਲਾਂ ਬਾਤਾਂ ਆਪਾਂ ਕਰ ਰਹੀਆਂ ਆਪਾਂ ਬਿਜ਼ਨਸ ਨੂੰ ਦੇਖਣਾ ਵੀ ਆ ਸਾਰੀਆਂ ਚੀਜ਼ਾਂ ਜਿਹੜੀਆਂ ਦਿਖਾਉਣੀਆਂ ਕਿਵੇਂ ਸਿਸਟਮ ਕੰਮ ਕਰਦਾ ਖਾਸ ਕਰਕੇ ਟਰੱਕਿੰਗ ਲਾਈਨ ਚ ਮੈਂ ਇੱਥੇ ਆ ਕੇ ਇੱਕ ਚੀਜ਼ ਮਹਿਸੂਸ ਕੀਤੀ ਆ ਜ਼ਿਆਦਾਤਰ ਲੋਕ ਬੈਕ ਇਨ ਇੰਡੀਆ ਆਫਿਸ ਖੋਲ ਕੇ ਉੱਥੋਂ ਮੈਨੇਜ ਕਰ ਰਹੇ ਆ ਤੁਸੀਂ ਵੀ ਇਹ ਜਿਹੜੀ ਆਈ ਟੀ ਨੂੰ ਯੂਜ਼ ਕਰ ਰਹੇ ਹੋ ਜਾਂ ਇੱਥੋਂ ਹੀ ਸਾਰਾ ਮੈਨੇਜ ਨਹੀਂ ਮੈਂ ਹਨਾ ਬਲੀਵ ਨਹੀਂ ਕਰਦੀ ਹੁਣ ਤੁਸੀਂ ਦੇਖੋ ਆ ਕਰੋਨੇ ਕਰਕੇ ਹਨਾ ਲੋਕੀ ਰਿਮੋਟਲੀ ਕੰਮ ਕਰਦੇ ਆ ਘਰੋਂ ਕਰਦੇ ਆ ਹਨਾ ਅਸੀਂ ਇੱਕ ਦਿਨ ਵੀ ਨਹੀਂ ਰੋਜ਼ ਇੱਥੇ ਆਉਂਦੇ ਰਹੇ ਆ ਐਵਰੀ ਸਿੰਗਲ ਡੇ ਆਲ ਥਰੂ ਕਰੋਨਾ ਕੋਈ ਸਿੱਖ ਕੋਈ ਨਾ ਸਿੱਖ ਕਿੱਦਾਂ ਅਸੀਂ ਇੱਕ ਦਿਨ ਨਹੀਂ ਆਫ ਕੀਤਾ ਮੇਰੇ ਹਿਸਾਬ ਚ ਹਨਾ ਜਿੱਦਾਂ ਰਿਮੋਟਲੀ ਉਹ ਪ੍ਰੋਡਕਟਿਵਿਟੀ ਨਹੀਂ ਮਿਲਦੀ ਹੈ ਸੋ ਯੂ ਨੋ ਅਸੀਂ ਤਾਂ ਇੱਥੇ ਇੰਪਲੋਈਆਂ ਨੂੰ ਸਾਰਿਆਂ ਨੂੰ ਸੀ ਇੰਪਲੋਈਆਂ ਦੀ ਪ੍ਰੋਬਲਮ ਕਰਕੇ ਥੋੜੀ ਪ੍ਰੋਡਕਟਿਵਿਟੀ ਘਟਣੀ ਆ ਪਰ ਕੋਈ ਖਾਸ ਜਿੱਦਾਂ ਉਹਦਾ ਇਫੈਕਟ ਨਹੀਂ ਇਫੈਕਟ ਨਹੀਂ ਪੈਂਦਾ ਸਾਨੂੰ ਪ੍ਰੋਡਕਟਿਵਿਟੀ ਘਟ ਗਈ ਆ ਜਾਂ ਇੰਪਲੋਈ ਉਹ ਚਲ ਗਿਆ ਅਸੀਂ ਏਦਾਂ ਕਰੀਦਾ ਕਿ ਜਿੱਥੇ ਜਿੱਦਾਂ ਮਰਜ਼ੀ ਚਾਹੇ ਕੋਈ ਵੀ ਕੰਮ ਹੋਵੇ ਜਿੱਥੇ ਨਹੀਂ ਹੈਗਾ ਉੱਥੇ ਆਪ ਜੰਪ ਇਨ ਐਂਡ ਡੂ ਇਟ ਇਹ ਬਹੁਤ ਵੱਡਾ ਇੱਕ ਐਟੀਟਿਊਡ ਹੁੰਦਾ ਜੀ ਖਾਸ ਕਰਕੇ NRI ਲਈ NRI ਚਾਹੇ ਕਿਸੇ ਮਰਜ਼ੀ ਚੇਅਰ ਤੇ ਬਹਿ ਜੇ ਅਸੀਂ ਤਾਂ ਅਕਸਰ ਕਹਿੰਦੇ ਹਾਂ ਵੀ ਇੱਥੋਂ ਤਾਂ ਜੇ ਦੇਸ਼ ਦਾ ਪ੍ਰਧਾਨ ਮੰਤਰੀ ਆ ਵੀ ਉਹ ਆਪਦੇ ਆਫਿਸ ਦੀ ਕਲੀਨਿੰਗ ਵੀ ਖੁਦ ਕਰਨ ਤੱਕ ਜਾਂਦਾ ਤੇ ਕਰਨੀ ਵੀ ਪੈਂਦੀ ਆ ਆਪਣੀ ਚਾਹ ਬਣਾਉਣੀ ਪੈਂਦੀ ਆ ਸੋ ਜਿੰਨਾ ਚਿਕ ਤੁਹਾਡੇ ਕੋਲ ਇਹ ਐਟੀਟਿਊਡ ਆ ਇਹ ਖਾਸ ਕਰਕੇ ਯੰਗ ਜਨਰੇਸ਼ਨ ਨੂੰ ਮੈਂ ਕਹਿਣਾ ਚਾਹੂੰਗਾ ਵੀ ਜਿੰਨਾ ਚਿਕ ਇਹ ਐਟੀਟਿਊਡ ਆ ਵੀ ਜੇ ਕੋਈ ਵੀ ਬੰਦਾ ਜਿਹੜਾ ਨਹੀਂ ਆਇਆ ਕੰਮ ਤੇ ਤਾਂ ਉਹਦੀ ਥਾਂ ਤੇ ਤੁਸੀਂ ਉੱਥੇ ਜਾ ਪਹੁੰਚੇ ਤਾਂ ਤੁਸੀਂ ਕਾਮਯਾਬ ਹੁੰਦੇ ਹੋ ਬਹੁਤੇ ਲੋਕ ਮੈਨੂੰ ਵੀ ਸਵਾਲ ਕਰ ਲੈਂਦੇ ਆ ਜੀ
ਮੈਨੂੰ ਕਈ ਵਾਰੀ ਕਰਦੇ ਆ ਵੀ ਕੀ ਕਰੀ ਜਾਂਦਾ ਸੀ, ਤਾਂ ਉਹ ਮੈਂ ਫਿਰ ਇਹਨੂੰ ਫਨੀ ਵਿੱਚ ਵੀ ਸੁਣਾ ਦਿੰਦਾ ਜਾਂ ਗੱਲਾਂ ਕਰਦਾ, ਤੇ ਉਹਨੂੰ ਉੱਥੇ ਬੈਠੇ ਇੱਕ ਹੋਰ ਯਕੀਨ ਨੀ ਬਣਦੇ ਵੀ ਇਹ ਬੰਦਾ ਯਾਰ ਸਾਰਾ ਦਿਨ ਐਡੇ ਐਡੇ ਚੈਨਲਾਂ ਤੇ ਆਉਂਦਾ, ਵੱਡੇ ਵੱਡੇ ਲੋਕਾਂ ਨੂੰ ਮਿਲਦਾ ਤੇ ਇਹ ਕੰਮ ਥੋੜਾ ਕਰਦਾ, ਉਹ ਮੰਨਣ ਨੂੰ ਤਿਆਰ ਨੀ ਹੁੰਦੇ ਇਸ ਗੱਲ। ਮੈਂ ਕਈ ਵਾਰੀ ਇੱਕ ਦੋ ਵਾਰੀ ਜਾਣ ਬੁੱਝ ਕੇ ਕਹਿਤਾ ਕੀ ਕਰਦਾ, ਮੈਂ ਯਾਰ ਵੈਸੇ ਤਾਂ ਮੇਰਾ ਕੰਮ ਤਾਂ ਖੁੱਲੀ ਦਿਹਾੜੀ ਜੇ ਵਾਲਾ ਕੰਮ ਆ ਵੀ ਜਿਹੜਾ ਲੈ ਜਾਂਦਾ ਜਾਵਣ, ਉਹਦੇ ਸਮਝਿਆ ਨੀ। ਮੈਂ ਕਿਹਾ ਦੇਖੋ ਮੇਰੇ ਦੋ ਤਿੰਨ ਬਿਜ਼ਨਸ ਆ ਜਾਂ ਮੈਂ ਹੋਰ ਕੰਮ ਕਰਦਾ, ਕਈ ਵਾਰੀ ਜਿਵੇਂ ਤੁਸੀਂ ਕਿਹਾ ਕੋਈ ਨਹੀਂ ਹੁੰਦਾ, ਤੇ ਇੱਕ ਦਿਨ ਮੈਂ ਮੋਟਰਲੀ ਬਣਿਆ ਹੋਣਾ, ਮੋਟਰ ਚ ਫਿਰਦਾ ਹੋਣਾ, ਹੋ ਸਕਦਾ ਮੈਂ ਕਲੀਨਰ ਬਣਿਆ ਫਿਰਦਾ ਹਾਂ, ਦੂਜੇ ਦਿਨ ਮੈਂ ਖੇਤ ਟਰੈਕਟਰ ਤੇ ਚੜਿਆ ਫਿਰਦਾ ਹੋਣਾ, ਤੀਜੇ ਦਿਨ ਮੈਂ ਟੈਕਨੀਸ਼ੀਅਨ ਆ ਕੈਮਰੇ ਲਾਉਂਦਾ ਫਿਰਦਾ ਮੈਂ ਕਿਤੇ। ਸੋ ਇਹ ਬਹੁਤ ਵਧੀਆ ਤੁਸੀਂ ਜਿਹੜੀ ਸੁਨੇਹਾ ਜਿਹੜਾ ਆਉਣ ਵਾਲੇ ਤੁਹਾਡੇ ਜਵਾਕਾਂ ਨੂੰ ਆ ਵੀ ਜੇ ਤੁਸੀਂ ਭਾਵੇਂ ਇੱਥੇ ਆ ਕੇ ਕਿਸੇ ਮਰਜ਼ੀ ਚੇਅਰ ਤੇ ਜਾ ਵੜੋ, ਐਜੀਟਿਊਟ ਇਹੀ ਰੱਖਣਾ ਪਊਗਾ। ਤੁਸੀਂ ਜਿਵੇਂ ਦੱਸਿਆ ਤੁਹਾਡੀ ਆਉਣ ਵਾਲੀ ਜਨਰੇਸ਼ਨ ਤੁਹਾਡੇ ਨਾਲ ਹੀ ਕੰਮ ਕਰ ਰਹੀ ਆ, ਤੇ ਇਹ ਵੀ ਬਹੁਤ ਵੱਡੀ ਹੈ। ਮਾਂ ਬੋਲੀ ਨਾਲ ਜਿਵੇਂ ਤੁਸੀਂ ਬੜੇ ਪਿਆਰ ਵਧੀਆ ਜੁੜੇ ਹੋਏ, ਮੈਨੂੰ ਵਧੀਆ ਲੱਗਿਆ। ਬੱਚੇ ਕਿੰਨਾ ਕੁ ਵੱਡੇ ਬੋਲ ਪੜ੍ਹ ਸਕਦੇ ਆ? ਦੇਖੋ ਹੁਣ ਬੱਚੇ ਉਹਦਾ ਅਸੀਂ ਬੱਚਿਆਂ ਵੱਲੋਂ ਬਹੁਤ ਪ੍ਰਾਊਡ ਆ ਕਿ ਸਾਡੇ ਉਹਨੇ ਨਾਲ ਹੀ ਰਹੇ ਆ, ਬਰਾਬਰ ਹੀ ਕੰਮ ਕੀਤਾ। ਸਾਡਾ ਗਵਲਾ ਉਹ ਥੋੜਾ ਸਾਡੀ ਲਾਈਨ ਤੋਂ ਥੋੜਾ ਜਿਹਾ ਡਿਫਰੈਂਟ ਹੋ ਗਿਆ, ਉਹ ਮੈਡੀਕਲ ਦੇ ਵਿੱਚ ਚਲ ਗਿਆ, ਪਰ ਅਸੀਂ ਬਹੁਤ ਪ੍ਰਾਊਡ ਆ ਉਹਦੇ ਉੱਤੇ, ਬਹੁਤ ਵੱਡੀ ਅਕੰਪਲਿਸ਼ਮੈਂਟ ਕਰ ਲਈ ਆ, ਹਨਾ। ਪਰ ਸਾਡੀ ਫੀਲਡ ਤੋਂ ਥੋੜਾ ਡਿਫਰੈਂਟ ਆ, ਹਨਾ, ਪਰ ਰਲ ਕੇ ਫਿਰ ਵੀ ਕਰੀਦਾ ਆ। ਹੁਣ ਇੰਨਾ ਆ ਕਿ ਪੰਜਾਬੀ ਬੋਲਦੇ ਥੋੜੀ ਜਿੱਦਾਂ ਹੁਣ ਆਪਾਂ ਬੋਲਦੇ ਆ, ਆਪਾਂ ਤਾਂ ਕਲੀਅਰ ਬੋਲਦੇ ਆ, ਉਹ ਥੋੜੀ ਟੁੱਟੀ ਫੁੱਟੀ ਬੋਲਦੇ ਆ, ਬੋਲ ਲੈਂਦੇ ਆ, ਪਰ ਥੋੜੀ ਜਿੱਦਾਂ ਜਦੋਂ ਨਿਆਣਾ ਜਿਹਾ ਬੋਲਦਾ ਉਹਨਾਂ ਟੁੱਟੇ ਫੁੱਟੇ ਜਿਹੇ ਬੋਲ ਲੈਂਦੇ ਆ, ਅੰਡਰ ਸਮਝਦੇ ਉਹ ਸਾਰਾ ਕੁਛ ਆ। ਹੁਣ ਉਹਨਾਂ ਦੀ ਪ੍ਰੋਫੈਸ਼ਨ ਹੀ ਏਦਾਂ ਰਹੀ ਆ, ਜਿੱਦਾਂ ਹੁਣ ਮੈਡੀਕਲ ਫੀਲਡ ਦੇ ਵਿੱਚ ਉਦਾਂ ਦੇ ਬੰਦਿਆਂ ਦੇ ਨਾਲ ਬਾਹਰ ਰਿਹਾ ਆ, ਤਾਂ ਉਹ ਤਾਂ ਕਰਕੇ ਬੜਾ ਇੱਥੇ ਉਹਦਾ ਵਧੀਆ ਬੋਲ ਲੈਂਦੇ। ਜਿਹੜੇ ਇੱਥੇ ਆ ਉਹਨਾਂ ਦੇ ਇੰਟਰੈਕਸ਼ਨ ਰਹਿੰਦੀ ਆ ਆਪਣੇ ਡਰਾਈਵਰ ਆਉਂਦੇ ਜਾਂਦੇ, ਉਹ ਸਾਨੂੰ ਉਹਨਾਂ ਨਾਲ ਬੋਲਦੇ ਆ, ਅੰਡਰਸਟੈਂਡ ਕਰਦੇ ਆ, ਸਾਰਾ ਕੁਛ ਕਰ ਦਿੰਦੇ। ਤੇ ਹੁਣ ਜੇ ਆਪਾਂ ਗੱਲ ਕਰੀਏ ਜਦੋਂ ਬੰਦਾ ਥੋੜਾ ਜਿਹਾ ਮੁਕਾਮ ਤੇ ਜਾ ਵੜਦਾ, ਕੁਛ ਵੀ ਉਹਨਾਂ ਕੋਲੇ ਸੌਖਾ ਹੋ ਜਾਂਦਾ, ਜਿਵੇਂ ਸਰਤਾਜ ਦੇ ਗਹਿਣੇ ਦੇ ਕਹਿਣੇ ਮੰਗੂ ਵੀ ਜੇ ਰੱਬ ਨੇ ਸਾਨੂੰ ਕਿਸੇ ਨੂੰ ਹੈਲਪ ਕਰਨ ਵਾਲੇ ਕਰਤੇ ਤਾਂ ਉਹਦਾ ਸ਼ੁਕਰ ਮਨਾਉਣਾ ਚਾਹੀਦਾ। ਤੁਸੀਂ ਕਿਤੇ ਪਿੰਡ ਬਾਰੇ, ਪਿੰਡ 'ਚ ਜਾਂ ਇੱਥੇ ਜਾਂ ਹੋਰ ਕੀ ਕਿਸ ਢੰਗ ਨਾਲ ਆਪਣੀ ਕਮਿਊਨਿਟੀ ਨੂੰ ਬੈਕ ਕੁਛ ਕਰ ਰਹੇ ਹੋ ਜਾਂ ਕੋਈ ਇੱਦਾਂ ਦੀ? ਮੈਨੂੰ ਪਤਾ ਇਹ ਗੱਲਾਂ ਗੇਰੀ ਬੰਦਾ ਦੱਸਣ 'ਚ ਜਜ ਕਰਾਤਾ, ਪਰ ਫਿਰ ਵੀ ਜਾਂ ਆਉਣ ਵਾਲੀ ਜਨਰੇਸ਼ਨ ਨੂੰ ਕੀ ਕਹੋਗੇ ਵੀ ਕਿੰਨਾ ਕੁ ਬੈਕ ਐਂਡ 'ਤੇ ਵੀ ਸਾਨੂੰ ਕਰਨਾ ਚਾਹੀਦਾ ਜਾਂ ਸੋਚਣਾ ਚਾਹੀਦਾ, ਕਿਉਂਕਿ ਹਰ ਚੀਜ਼ ਇੱਕ ਲਿਮਿਟ 'ਚ ਹੀ ਆ ਆਪਣੀ, ਉਸ ਤੋਂ ਬਾਅਦ ਤਾਂ ਫਿਰ ਫਾਲਤੂ ਹੀ ਹੁੰਦੀ ਹੈ। ਜਿਹਦੀ ਜੇ ਲੋੜ ਆ ਹੈਲਪ ਦੀ ਉੱਥੇ ਜ਼ਰੂਰ ਕਰੋ ਜੀ ਜੀ, ਤਾਂ ਮਤਲਬ ਹੁਣ ਬਹੁਤ ਬਦਰੇ ਵਿੱਚ ਨਹੀਂ ਹੈਗੇ, ਬਹੁਤ ਸਿੱਧੀ ਗੱਲ ਹੈ, ਬਾਕੀ ਇੱਥੇ ਕਿਤੇ ਹੈਲਪ ਦੀ ਲੋੜ ਪੈਂਦੀ ਹੈ। ਸੋ ਬਹੁਤ ਵਧੀਆ ਜੀ, ਬਹੁਤ ਵਧੀਆ ਗੱਲਬਾਤ ਹੋਈ ਤੁਹਾਡੇ ਨਾਲ, ਵਧੀਆ ਤੁਸੀਂ ਆਪਣੇ ਬਾਰੇ ਚ ਦੱਸਿਆ, ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਜਿਹੜਾ ਤੁਹਾਡੇ ਬਿਜ਼ਨਸ ਦੀਆਂ ਜਿਹੜੀਆਂ ਚੀਜ਼ਾਂ ਉਹ ਵੀ ਦਿਖਾਉਣੇ ਆ। ਪਰ ਕੋਈ ਜੇ ਕੋਈ ਹੋਰ ਜਿਹੜੀ ਗੱਲ ਮੈਂ ਨਾ ਪੁੱਛ ਸਕਿਆ ਹਾਂ, ਕੋਈ ਵੀ ਚੈਲੰਜ, ਕੋਈ ਵੀ ਕਿਸ ਚੀਜ਼ ਦਾ ਆਉਣ ਵਾਲੀ ਜਨਰੇਸ਼ਨ ਦੀ ਪਤਾ, ਦੋਨਾਂ ਜਾਣੇ ਵਾਰੀ ਵਾਰੀ ਜ਼ਰੂਰ ਆਉਣ ਵਾਲੀ ਜਨਰੇਸ਼ਨ ਨੂੰ ਸੁਨੇਹਾ ਦਿਓ। ਇਹੀ ਆ ਜੀ, ਹਾਰਡ ਵਰਕ ਕਰੋ ਤੇ ਓਨਸਟੀ ਨਾਲ ਕਰੋ ਤੇ ਬੜਾ ਤੇਜ਼ੀ ਨਾਲ ਵਧਣ ਦੀ ਆਰਾਮ ਨਾਲ ਚੱਲਣ ਵਾਲਾ। ਸਫਲਤਾ ਇਹਦੀ ਕਹਿੰਦੇ ਨੀ, ਮਿਹਨਤ ਸਫਲਤਾ ਦੀ ਕੁੰਜੀ ਆ। ਅੱਗੇ ਬਚਪਨ ਚ ਪੜ੍ਹਦੇ ਹੁੰਦੇ ਸੀ ਤੇ ਉਹੀ ਗੱਲ ਤੁਹਾਡੇ ਸਾਹਮਣੇ ਪ੍ਰਤੱਖ ਰੂਪ ਚ ਬੈਠੇ ਆ ਜੀ। ਇਹਨਾਂ ਨੇ ਜੇ 30-32 ਸਾਲ ਮਿਹਨਤ ਕੀਤੀ ਆ, ਸਬਰ ਬਣਾਈ ਰੱਖਿਆ, ਸੰਤੋਖ ਬਣਾਈ ਰੱਖਿਆ, ਤੇ ਅੱਜ ਕਿਸੇ ਚੀਜ਼ ਦੀ ਕਮੀ ਨਹੀਂ। ਅਸੀਂ ਜਿਹੜੇ ਗੱਲਾਂ ਕਰਦੇ ਹੁੰਦੇ ਹਾਂ ਵੀ ਅਸੀਂ ਫਲਾਣੇ ਥਾਂ 'ਤੇ ਜਾ ਕੇ ਜੋਬ ਕੀਤੀ, ਅਤੇ ਅੱਜ ਇਹਨਾਂ ਕੋਲ ਪਤਾ ਨਹੀਂ ਕਿੰਨੇ ਕੁ ਲੋਕ ਜਿਹੜੇ ਇੱਥੇ ਜੋਬ ਕਰ ਰਹੇ ਆ, ਜਿਹਨਾਂ ਨੂੰ ਰੁਜ਼ਗਾਰ ਮਿਲ ਰਿਹਾ, ਅਤੇ ਜਿਹੜੇ ਖੁਦ ਵੀ ਅੱਗੇ ਤਰੱਕੀ ਕਰ ਰਹੇ ਆ ਇਹਨਾਂ ਦੇ ਦੱਸੇ ਰਾਹ ਦੇ ਉੱਤੇ ਚੱਲ ਕੇ। ਸੋ ਮੈਂ ਧੰਨਵਾਦ ਕਰਨਾ ਚਾਹੂੰਗਾ ਜੀ ਪਿੰਡ ਆਸਟ੍ਰੇਲੀਆ ਬੰਨੀ ਹੋ, ਤੇ ਸਾਨੂੰ ਵਧੀਆ ਲੱਗਿਆ ਤੁਹਾਡੇ ਆਸਟ੍ਰੇਲੀਆ ਨਾਲ ਵੀ ਕਿਤੇ ਜਾ ਕੇ ਲਿੰਕ ਬਣਦੇ ਆ, ਬਲਗੂਲੀਏ ਨਾਲ ਤੁਸੀਂ ਦੱਸਿਆ ਤੁਸੀਂ ਵੀ ਬਲਗੂਲੀਏ ਗਏ, ਤੇ ਤੁਹਾਡੇ ਹਜੇ ਵੀ ਉੱਥੇ ਫੈਮਿਲੀ ਹੈ ਬਲਗੂਲੀਏ? ਹਾਂਜੀ, ਮੇਰੇ ਬ੍ਰਦਰ ਤਾਂ ਪਾਸ ਅਵੇ ਹੋ ਗਏ ਸੀਗੇ, ਕੈਂਸਰ ਹੋ ਗਈ ਸੀਗੀ ਉਹਨਾਂ ਦੇ, ਨਿਕਲੀ ਆ। ਤੇ ਚਲੋ
ਆਪਾਂ ਦੇਖਦੇ ਹਾਂ ਜੀ ਇਹਨਾਂ ਦਾ ਜਿਹੜੀਆਂ ਨਾਲ ਨਾਲ ਜਿਹੜੀਆਂ ਚੀਜ਼ਾਂ ਵੀ ਜਿਹੜੇ ਜਿੱਥੇ ਜਿੱਥੇ ਨੇ ਖੇਤੀ ਦਾ ਵੀ ਕੁਛ ਹੀ ਕਰਦੇ ਹਾਂ, ਟਾਈਮ ਕੱਢ ਕੇ ਜਾ ਕੇ ਆਵਾਂਗੇ ਅਤੇ ਉਹਨਾਂ ਬਾਰੇ ਵੀ ਉੱਥੇ ਵੀ ਜਿਹੜੀਆਂ ਚੀਜ਼ਾਂ ਤੁਹਾਨੂੰ ਦਿਖਾਉਣੇ ਆ। ਸੋ ਫਿਲਹਾਲ ਸਾਨੂੰ ਦਿਓ ਇਜਾਜ਼ਤ ਅਤੇ ਆਪਾਂ ਜਿਹੜੀ ਅਗਲੇ ਐਪੀਸੋਡ 'ਚ ਇਹ ਚੀਜ਼ਾਂ 'ਤੇ